मेरे वड्डे भाई चौधरी जाहद नान साहब, की हाल ने चो? सब ठीक ठाक हो? सब तो पहले ते मेहमान नवाजी दा बहुत बहुत शुक्रिया, ते बहुत बहुत मेहरबानी। बड़ा अच्छा खाना सी, बड़ी अच्छी तुहाडी केयर टेकिंग सी। और कबूतरां दे हवाले ना एक अपने इलाके नूं भी जितना तुहानूं पता जिदां दी कबूतरबाजी होई पई है बड़ी मायने रखांदी है। और अपने इलाके तो निकल के शहर नूं जितना फिर शहर दे विच एक परफॉर्मेंस हुंदी है, तुहानूं पता बड़ी मेहनत दे नाल शहर नूं विन कीता जांदा। इस ते कोई शक नहीं जाहद भाई कि तुसीं शहर दे विच अंदरून शहर आबादी दे विच शौक करके भी सिटी चैंपियन दा और चैंपियन फैसलाबाद दा टाइटल अपने नाम कीता। हुण तुसीं बाहर छत लै के आ गए हो अपनी, ते बाहर छत लिया के इत्थे तुहानूं की मसाइल दरपेश होए या की सोच के तुसीं जिहड़ा ना ओह अपनी छत बाहर बनाई? कबूतर बैठे पहला किन्ने वजे बैठा, आखरी किन्ने वजे बैठा, बंदे मतलब किन्नियां छत्तां सी, की मुकाबला सी, थोड़ा जिहा दसो दोस्तां नूं। ਕਬੂਤਰ ਜੈਨ ਬਈ ਸਾਰਾ ਫੈਸਲਾਬਾਦ ਸੀ ਮਾਸ਼ਾਅੱਲਾ ਵਿੱਚ। ਫੈਸਲਾਬਾਦ ਤੁਹਾਨੂੰ ਜਿੱਦਾਂ ਕਿ ਪਤਾ ਕਿ ਬਹੁਤ ਅੱਛੇ ਅੱਛੇ ਖਿਡਾਰੀ ਸਾਡੇ ਫੈਸਲਾਬਾਦ ਦੇ, ਤੇ ਕਬੂਤਰ ਵੀ ਮਾਸ਼ਾਅੱਲਾ ਉਹਨਾਂ ਦੇ ਬਹੁਤ ਆਲਾ ਉੱਡਦੇ ਆ। ਤੁਹਾਡਾ ਜੇ ਐਸਐਨ ਪੂਰੀ ਗਰੁੱਪ ਹੈ ਨਾ, ਉਹ ਤੁਹਾਡੇ ਗਰੁੱਪ ਦੇ ਵਿੱਚ ਨਾਲ ਉੱਡਦੇ ਨੇ, ਉਹ ਵੀ ਟੂਰਨਾਮੈਂਟ 'ਚ ਉੱਡ ਰਹੇ ਸੀ ਨਾ ਤੁਹਾਡੇ ਨਾਲ? ਵੀ ਉੱਡ ਰਹੇ ਸੀ ਸਾਰਾ ਤਕਰੀਬਨ ਫੈਸਲਾਬਾਦ ਸੀ, ਖਾਨ ਸਾਹਿਬ ਵੀ ਸੀ, ਹੋਰ ਵੀ ਸਾਰੀਆਂ ਮੇਨ ਛੱਤਾਂ ਸੀ ਮਾਸ਼ਾਅੱਲਾ। ਜੀ ਜੀ, ਤੇ ਸਾਡੇ ਦੋਨਾਂ ਗਰੁੱਪਾਂ ਦੀਆਂ ਛੱਤਾਂ, ਹਾਂਜੀ ਵਿੱਚ ਉਹ ਵੀ ਕਾਫੀ ਆ ਸੀ ਜਿਹੜੇ ਦੋ ਗਰੁੱਪਾਂ ਦੀਆਂ ਛੱਤਾਂ ਹੈ ਸੀ ਉਹਨਾਂ ਦੇ ਵਿੱਚ। ਅੱਲਾਹ ਪਾਕ ਨੇ ਸਾਡੀ ਇੱਜ਼ਤ ਲਿਖੀ ਸੀ, लेकिन फैसलाबाद की जिहड़ी गेम आ रूल्स ने या बहुत ग्रुप बंदियां ने उहदा करके बाहर शौक नहीं करदे, ते तुसीं हले छत बनाई नूं मेरे खास साल भी नहीं होया तुहाडी नूं, ते तुसीं निकल के पंजाब दे विच बाजियां ला लईआं ने, इहदी की वजह? इहदी वजह ज़ैन भाई साडे उस्ताद मोहतरम अमीर मुख्तियार खान साहब, उन्होंने सानूं कहा वा कि तुसीं पंजाब खेलणा वा, ठीक है, ते उन्होंने हुक्म ते असीं दूसरे साडे भाई मिठू होणी भाई हसन होणी ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬ ਖੇਡਣਾ ਵਾ। ਫੈਸਲਾਬਾਦ ਤੁਹਾਨੂੰ ਪਤਾ ਕਿ ਜਿੱਦਾਂ ਸਾਡੇ ਦੋ ਗਰੁੱਪ ਬਣ ਕੇ ਸਾਡੇ ਸ਼ਹਿਰ ਨੂੰ ਨਜ਼ਰ ਲੱਗ ਗਈ ਜੈਨ ਬਾਈ, ਸਹੀ ਕਹਿ ਰਹੇ ਹੋ, ਬਹੁਤ ਅੱਛੇ ਅੱਛੇ ਪਲੇਅਰ ਆ ਸਾਡੇ ਫੈਸਲਾਬਾਦ ਦੇ ਜੀ, ਉਹ ਜਿਹੜੀਆਂ ਕੋਈ ਛੱਤਾਂ ਅੱਛੀਆਂ ਹੈਗੀਆਂ ਅੱਧੀਆਂ ਉਧਰ ਅੱਧੀਆਂ ਉਧਰ, ਕੋਈ ਮਜ਼ਾ ਨਹੀਂ ਹੈ। ਤੇ ਬਹਰਲ ਕੋਸ਼ਿਸ਼ ਤੇ ਇਹੀ ਆ, ਹੁਣ ਵੀ ਸਾਡੀ ਇਹੀ ਦੁਆ ਕੇ ਇਕੱਠੇ ਹੋ ਜਾਣ, ਬਹਰਲ ਨਹੀਂ ਇਕੱਠੇ ਹੋ ਸਕਦੇ ਦੋ ਹੋਏ ਦੋ ਤਿੰਨ ਸਾਲ ਤੋਂ, ਤੇ ਇਸ ਕਰਕੇ ਅਸੀਂ ਫਿਰ ਸਾਡੇ ਉਸਤਾਦ ਜੀ ਦਾ ਵੀ ਹੁਕਮ ਸੀ, ਅਸੀਂ ਇਸ ਕਰਕੇ ਫਿਰ ਪੰਜਾਬ ਨੂੰ ਤਰਜੀਹ ਦਿੱਤੀ। ਠੀਕ ਠੀਕ ਠੀਕ, ਫਹੀਮ ਮੁਗਲ ਸਾਹਿਬ ਤੁਹਾਨੂੰ ਸਲਾਮ ਕਹਿ ਰਹੇ ਹਾਂ। ਜੀ ਵਾਲੇਕੁਮ ਸਲਾਮ। अच्छा जी दोस्तों, ए ने नाल इन्हां दे राइट हैंड, दरअसल ये बड़ा यंग और बड़ा एनर्जेटिक और बड़ा माशाल्लाह काबिले तारीफ और पढ़ी लिखी शख्सियत है हाजी वसीम साहब। बड़ी कम उम्री च अल्लाह तआला ने इन्हां नूं अपना घर भी दिखाया, हज भी माशाल्लाह इन्हां कीता है, और भाइयां दे विच भी दोस्तां दे विच भी एक मुनफरिद शख्सियत है। अस्सलाम वालेकुम भाई साहब। भाई साहब सुनाओ, सब खैर खरीए? ते जोड़िया की सारी तोड़ जोड़ ते तुहाडे कोल ही हुंदी है, डंडा हुंदा चौधरी जाहद दे हाथ दे विच। ते की कहना चाहोगे अपने उस्तादां लई और जिहड़ी तुहाडी परफॉर्मेंस आई है, तुसीं मुतमईन हो या इस तों वी अग्गे जाण दा इरादा? जी इंशाल्लाह इस तों वी अग्गे ज़ैन भाई परफॉर्मेंस देवांगे, हले उस लेवल तक नहीं पहुंचे असीं, जिथे सानूं पहुंचना वा इंशाल्लाह, ऐसे डेट्स इंशाल्लाह पहुंच जाएंगे इंशाल्लाह। पंजाब च बाजियां लगियां इंशाल्लाह, बहुत अच्छा रिजल्ट। टारगेट की है तुहाडा, मतलब कबूतर भाई टारगेट हुंदा बंदे दा कि फलां बंदे नाल बाजी खेडनी है या ए रिकॉर्ड बनाउणा या इन्ने घंटे बनाने, कोई बनाया जे टारगेट? ए अच्छे शकीना नाल शौक दा ही टारगेट आ कि इहनां नूं अच्छे शकीना नाल जितांगे ते पंजाब च नाम आएगा। बड़ी अच्छी गल है। ते कबूतरां दे हवाले नाल, को पिपलां वाले जिहड़े कबूतर ने, इहनां दी परफॉर्मेंस दे हवाले नाल तुसीं की कहना चाहोगे कि की ने, मतलब इहनां च की मुख्तलिफ है आम कबूतरां नालों? इन्नी देर तो 20 साल तो तुहानूं मैं देख रहा गेम खेडदे होए आ, 20 ਸਾਲਾਂ ਦੇ ਵਿੱਚ ਤੁਸੀਂ ਇਹਨਾਂ ਕਬੂਤਰਾਂ ਤੇ ਆਪ ਤੇ ਆ ਕੇ ਰੁਕੇ ਹੋ, ਕੀ ਮਤਲਬ ਤੁਹਾਨੂੰ ਇਹਨਾਂ 'ਚ ਦੂਜਿਆਂ ਨਾਲੋਂ ਮੁਖਤਲਿਫ ਲੱਗਦਾ? ਜੈਨ ਭਾਈ ਇਹ ਕਬੂਤਰ ਦੂਜੇ ਕਬੂਤਰਾਂ ਨਾਲ ਵੈਸੇ ਵੀ ਮੁਖਤਲਫ, ਚੌਂਸਰੇ ਸਾਦੇ ਕਬੂਤਰ ਆ, ਪਰਵਾਜ਼ਾਂ ਬਹੁਤ ਬੇਮਿਸਾਲ ਆ, ਸਾਨੂੰ ਇਹਨਾਂ ਨੇ ਪੂਰਾ ਮੁਤਮਈਨ ਕੀਤਾ ਇਹਨਾਂ ਕਬੂਤਰਾਂ ਨੇ। ਔਰ ਸਿਰਫ ਇੱਥੇ ਹੀ ਨਹੀਂ, ਪੂਰੇ ਤੁਸੀਂ ਦੇਖ ਲਿਓ ਦੁਨੀਆਂ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਪਿਪਲਾਂ ਵਾਲੇ ਕਬੂਤਰ ਇਸ ਟਾਈਮ ਛਾਏ ਪਏ। ਕੋਈ ਤੁਸੀਂ ਮਤਲਬ ਇਹਨਾਂ ਨਾਲ ਮਿਕਸਿੰਗ ਕਰਨ ਦੀ ਵੀ ਲੋੜ ਆ ਜਾਂ ਸਿੱਧੇ ਇੰਜੀ ਉੱਡ ਰਹੇ ਆ? ਕੋਈ ਇਹਨਾਂ ਚ ਦੇਖਣ ਨੂੰ ਸ਼ਕਲਾਂ ਮਤਲਬ ਤੇ ਬਿਲਕੁਲ ਵਾਕਈ ਜਿਹੜੀ ਤੁਹਾਡੀ ਗੱਲ ਹੈ ਸਾਦੇ ਕਬੂਤਰ ਨੇ, ਮਤਲਬ ਕੋਈ ਇਹਨਾਂ ਦੇ ਉਹ ਨਹੀਂ ਹੈ, ਲੇਕਿਨ ਪਰਫਾਰਮੈਂਸ ਜਿਹੜੀ ਹੈ, ਕਿੰਨੇ ਵਜੇ ਤੱਕ ਤੁਹਾਡੇ ਕੋਲ ਬੈਠੇ ਆ? ਸ਼ਾਮ ਦੇਰਿਆਂ ਤੱਕ ਬੈਠੇ ਆ। ਅੱਛਾ, ਠੀਕ ਹੋ ਗਿਆ, ਸ਼ੌਕ ਤੇ ਕਰਾਓ ਫਿਰ ਦੋ ਚਾਰ ਪੰਜ ਕਬੂਤਰਾਂ ਦਾ ਦੋਸਤਾਂ ਦਾ। ਅੱਜ ਸਾਹਿਬ ਜਰਾ ਤਾਰਫ ਕਰਾਓ ਭਾਈ ਦਾ ਆਪਣੇ ਨਾਲ। ਜੀ ਭਾਈ ਸਾਹਿਬ
ਸਾਧ ਭਾਈ ਹੈ ਭਾਈ ਹੁਣੀ ਸ਼ਾਨੀ ਬਾਦਸ਼ਾਹ ਜੀ ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋਣੇ ਆ ਰਾਤ ਭਾਈ ਨੇ ਬੜੀ ਪਿਆਰੀ ਛੱਤ ਬਣਾਈ ਆ ਲੈ ਸ਼ਾਨੀ ਹੁਣ ਤੂੰ ਫੜ ਕੈਮਰਾ ਤੇ ਮੈਂ ਕਬੂਤਰਾਂ ਦਾ ਸ਼ੌਕ ਕਰਾਉਂਦਾ ਲੋ ਜੀ ਦੋਸਤੋ ਮੀਆਂ ਇੱਕ ਵਾਰੀ ਪਹਿਲੇ ਮੈਨੂੰ ਵੀ ਦਿਖਾ ਕਿੱਧਰ ਰਿਜ਼ਲਟ ਠੀਕ ਆ ਰਿਹਾ ਸਹੀ ਆ ਰਿਹਾ ਲੋ ਜੀ ਦੋਸਤੋ ਕਬੂਤਰੀ ਹੱਥ ਦੇ ਵਿੱਚ ਫੜੀ ਹੈ ਜਿੱਦਾਂ ਰੂਈ ਦਾ ਗੋਲਾ ਫੜ ਲਿਆ ਹੱਥ ਦੇ ਵਿੱਚ ਕੀ ਪਰਫਾਰਮੈਂਸ ਹੈ ਅੱਜ ਸਾਹਿਬ ਦੀ ਕੀ ਰਿਜ਼ਲਟ ਹੈ ਬਹੁਤ ਅੱਛੀ ਜਾਨ ਬਾਈ ਉੱਡੀ ਮਾਦੀ ਮਾਸ਼ਾਅੱਲਾ ਸ਼ਾਮ ਸ਼ਾਮ ਦਾ ਗੁੱਡੀ ਮਾਦੀ ਪੂਰੀ ਪੂਰੀ ਪਾਵਰ ਦੀ ਕਬੂਤਰੀ ਖਾਲੀ ਨਹੀਂ ਪੂਰੀਆਂ ਭਰੀਆਂ ਸਾਈਡਾਂ ਨੇ ਇਹਦੀਆਂ ਅਤੇ ਮਤਲਬ ਬਿਲਕੁਲ ਲਾਈਟ ਵੇਟ ਆ ਜਿੰਨਾ ਇਹਦਾ ਵਜੂਦ ਦਾ ਘੇਰ ਆ ਨਾ ਇਹਦਾ ਰਾਊਂਡ ਸਰਕਲ ਆ ਓਨੀ ਹੀ ਭਰੀ ਹੋਈ ਆ ਫੁੱਲ ਗੋਲ ਮਸਲਾਂ ਦੇ ਨਾਲ ਲੇਕਿਨ ਵਜ਼ਨ ਕੋਈ ਨਹੀਂ ਇਹਦੇ ਕੋਲ ਅਤੇ ਛਾਤੀ ਦੇਖ ਲਓ ਅੱਗੇ ਕੀ ਆ ਇਹ ਚੜ ਗਈਆਂ ਨੀ ਛਾਂ ਉੱਧਰ ਲੱਗ ਗਿਆ ਮਿਰਚਾਂ ਨੂੰ ਹੱਥ ਲੋ ਜੀ ਦੋਸਤੋ ਨਾਲ ਨਾਲ ਆਪਣੀ ਰਾਏ ਦਾ ਇਜ਼ਹਾਰ ਵੀ ਜ਼ਰੂਰ ਕਰਨਾ ਔਰ ਦੱਸਣਾ ਕਿ ਤੁਹਾਨੂੰ ਕੈਸੇ ਲੱਗਿਆ ਇਹਨਾਂ ਦਾ ਸ਼ੌਕ ਅੱਛਾ ਹਾਜੀ ਸਾਹਿਬ ਇਹਨਾਂ ਦੇ ਵਿੱਚ ਜਿਹੜੇ ਜੱਤਲ ਨਿਕਲਦੇ ਹਾਂਜੀ ਤੇ ਜਿਹੜੇ ਜੱਤ ਤੋਂ ਬਗੈਰ ਨਿਕਲਦੇ ਆ ਜੱਤਲ ਬਹੁਤ ਘੱਟ ਬਜੈਨ ਭਾਈ ਨਿਕਲਦੇ ਵਿੱਚ ਕਬੂਤਰ ਇਹ ਨਾ ਕਮੈਂਟਸ ਤੋਂ ਉੱਤੇ ਉੱਤੇ ਰੱਖਣਾ ਇਹ ਇੱਥੇ ਠੀਕ ਅੱਛਾ ਜੀ ਘੱਟ ਨਿਕਲਦੇ ਨੇ ਜੀ ਬਹੁਤ ਘੱਟ ਪਰਫਾਰਮੈਂਸ ਵਾਈਜ਼ ਕੀ ਕਹਿੰਦੇ ਬਹੁਤ ਆਲਾ ਤੇ ਕਿਹੜੇ ਕਬੂਤਰ ਨੇ ਜਿਹੜੇ ਜੱਤਲ ਕੱਢਦੇ ਇਹਨਾਂ ਚੋਂ ਨਸਲ ਵਾਈਜ਼ ਹੁੰਦੇ ਨਾ ਮਤਲਬ ਅਨਮੋਲ ਕਬੂਤਰ ਜਿਹੜੇ ਉਹ ਜ਼ਿਆਦਾ ਜੱਤਲ ਕੱਢਦੇ ਅਨਮੋਲ ਜੱਤਲ ਕੱਢਦੇ ਵਿੱਚੋਂ ਸਲੇਟੀ ਵੀ ਨਿਕਲਦੇ ਨੇ ਹਾਂਜੀ ਮੈਂ ਤੁਹਾਨੂੰ ਸ਼ੌਕ ਕਰਵਾਉਣਾ ਜਿਹੜਾ ਦੋ ਚਾਰ ਜਿਹੜੇ ਸਪੈਸ਼ਲ ਨੇ ਨਾ ਇਹਨਾਂ ਦੇ ਤੇ ਉਹ ਨਹੀਂ ਐਸਾ ਜ਼ਰਾ ਕਰਕੇ ਕਰਾਉਣਾ ਯਾਰ ਬਈ ਉਸਤਾਦ ਉਹਨਾਂ ਨੇ ਕਬੂਤਰ ਬਣਾਏ ਆ ਮਾਸ਼ਾਅੱਲਾ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਦੇ ਵਿੱਚ ਨਾ ਫੈਸਲਾਬਾਦੀ ਕਬੂਤਰ ਵੀ ਪਰ ਹੋਇਆ ਵਾ ਤੁਹਾਨੂੰ ਪਤਾ ਕਿ ਜਿਹੜੇ ਨਾਸੀ ਵਾਲੇ ਕਬੂਤਰ ਉਹ ਕੱਢਦੇ ਆ ਜੀ ਕੱਢਦੇ ਨੇ ਜਿਹੜੇ ਹਾਂਜੀ ਹਾਂਜੀ ਜੀ ਉਹ ਸਾਦਾ ਉਹਦਾ ਕਰਕੇ ਕੱਢਦੇ ਆ ਇਹਨਾਂ ਦੀਆਂ ਅੱਖਾਂ ਵਿੱਚ ਲਾਲ ਲਾਲ ਆ ਰਹੀਆਂ ਨੇ ਉਹ ਜ਼ੈਨ ਭਾਈ ਵਿੱਚ ਕਈਆਂ ਕਬੂਤਰਾਂ ਨੂੰ ਕ੍ਰਾਸ ਦਿੱਤੇ ਆ ਨਾ ਜੀ ਮਤਲਬ ਇੱਕ ਹੱਥ ਹੋਏ ਜੀ ਜੀ ਹਾਜੀ ਸਾਹਿਬ ਆਹ ਦੇਖੋ ਜ਼ੈਨ ਭਾਈ ਹੁਣ ਇਹ ਸਾਰਾ ਜੱਤਲ ਹੈ ਇਹ ਅੱਸੂ ਦੀਆਂ ਤਿੰਨਾਂ ਪਰਵਾਜ਼ਾਂ ਜੀ ਸ਼ਾਮ 5 ਤੋਂ ਬਾਅਦ ਬੈਠਾ ਇਹ ਨਾਰੇ ਸਾਡੀ ਹਾਂਜੀ ਨਾਰੇ ਅੱਛਾ ਜੀ ਚੈਂਪੀਅਨ ਬੈਠਾ ਹਾਂਜੀ ਆਹ ਅੱਸੂ ਜਿਹੜਾ ਲੰਘ ਗਿਆ ਇਹਦੇ ਵਿੱਚ ਤਿੰਨੋਂ ਪਰਵਾਜ਼ਾਂ ਹੀ ਸ਼ਾਮ ਬੈਠਾ ਅਤੇ ਪੂਰਾ ਜੱਤਲ ਹੈ ਅੱਛਾ ਜੀ ਲੋ ਜੀ ਮਾਸ਼ਾਅੱਲਾ ਪਾਰਕ ਹੁੰਦਾ ਦੇਖੋ
ਹਾਜੀ ਸਾਹਿਬ ਇੱਕਦਮ ਉੜਨਾ ਸ਼ੁਰੂ ਕਰ ਦਿੰਦੇ ਦਿਨਾਂ 'ਚ ਜਾਂ ਥੋੜ੍ਹਾ ਜਿਹਾ ਟਾਈਮ ਲੈਂਦੇ ਨੇ? ਮਤਲਬ ਦੂਜੇ ਕਬੂਤਰ ਸੱਤਵੇਂ ਦਿਨ ਸ਼ੁਰੂ ਹੁੰਦੇ ਨੇ, ਇਹ ਦਸਵੇਂ ਦਿਨ ਜਾਂ ਕੀ, ਮਤਲਬ ਥੋੜ੍ਹਾ ਦੱਸੋ ਨਾ ਇਹਨਾਂ ਦਾ, ਕਿਉਂਕਿ ਵਜ੍ਹਾ ਕਦਾਂ ਤਾਂ ਦੱਸ ਰਹੀਆਂ ਨੇ ਕਿ ਸਲੋ ਪਰਫਾਰਮੈਂਸ ਦੇ ਕੇ ਫਿਰ ਆਹਿਸਤਾ ਆਹਿਸਤਾ ਰਿਦਮ 'ਚ ਆਉਣ ਵਾਲੇ ਕਬੂਤਰ ਨੇ ਜੀ, ਜਿੱਦਾਂ ਜਿੱਦਾਂ ਇਹਨਾਂ ਨੂੰ ਫੜਕੇ ਲਾਈ ਜਾਣਾ, ਇਹਨਾਂ ਨੇ ਆਪਣਾ ਟਾਈਮ ਫੜੀ ਜਾਣਾ ਕਬੂਤਰ। ਲਓ ਜੀ ਦੋਸਤੋ, ਇਹ ਜੱਤਲ ਨਿਕਲਦੇ ਵਿੱਚੋਂ, ਜੱਤ ਦੇਖ ਲਓ, ਇਹ ਸਹੀ ਹੈ ਸਭ ਕੁਛ। ਇਹਨੂੰ ਨਿਸ਼ਾਨੀ ਲਾ ਲਓ ਸਾਜ ਜੀ, ਅੱਲਾ ਦੀ ਰਹਿਮਤ ਨਾਲ ਚੈਂਪੀਅਨ ਕਬੂਤਰ ਹੈ। ਲਓ ਜੀ ਅਨਮੋਲ ਕਬੂਤਰ, ਬਲੱਡ ਲਾਈਨ ਪਿਪਲਾਂ ਦੀ, ਕਿਸੇ ਸਾਰੇ ਪਰਾਂ ਦੇ ਵਿੱਚ ਪੱਖਾ ਲੱਗਾ ਹੋਇਆ। ਦੇਖੋ ਠੀਕ ਆ ਰਿਹਾ, ਚਲੋ ਇੱਦਾਂ ਕਰ ਲਓ। ਮਾਸ਼ਾਅੱਲਾ ਜੀ ਸਰ ਜੀ, ਨਰ ਕੇ ਮਾਦੀ ਹੈ, ਮਾਦੀ ਦੇਣ ਜੀ। ਪਿੱਛੋਂ ਲਾਪਰੀ, ਇਹਦਾ ਮਤਲਬ ਕੱਢੀ ਤੇ ਸੀ ਨਾ ਬਾਹਰ ਕਬੂਤਰ। ਇਹਦੀ ਕਿੰਨੀ ਉਮਰ ਹੋਣੀ ਮਾਦੀ ਦੀ? ਇਹਦੀ ਤਕਰੀਬਨ ਸਾਲ ਹੈ ਉਮਰ ਜੀ, ਬਹੁਤ ਆਲਾ ਉੱਡੀ ਸੈਨ ਬਾਈ। ਮਾਸ਼ਾਅੱਲਾ ਜੀ, ਸੀਮ ਸਾਹਿਬ ਇਹ ਕਿਹੜਾ? ਇਹ ਸਾਲ ਨਾਲ ਹੀ ਕਾਜਲ। ਹਾਂਜੀ, ਕਿਆ ਬਾਤ ਹੈ ਜੀ, ਕਾਜਲ ਦੀ ਬੜੀ ਅੱਖ ਹੈ ਉਹਨੂੰ ਲੱਗੀ ਹੋਈ। ਕਰੀਬ ਕਰੋ ਮੈਂ ਸਰ, ਮਾਸ਼ਾਅੱਲਾ ਕਾਜਲ ਕਬੂਤਰ, ਬੜਾ ਹੀ ਲਾਜਵਾਬ ਕਬੂਤਰ ਕਾਜਲ। ਇਹ ਵਸੀਮ ਬਾਈ, ਇਹ ਕਾਜਲ, ਇਹ ਕਾਜਲ ਉਹ ਵਾਲਾ ਉਹਦਾ ਪੁੱਤਰ ਹੈ ਜਿਹਦਾ ਪਿਓ ਸਾਧ ਹੋਣੀ ਲੈ ਕੇ ਗਏ ਗਿਆ, ਹਨਾ? ਇਹਦੇ ਪੁੱਤਰ ਦਾ ਅੱਗੇ ਪੁੱਤਰ ਦਾ, ਜਦੋਂ ਮੈਂ ਲਾਸਟ ਦਫਾ ਆਇਆ ਸੀ ਤੁਸੀਂ ਮੈਨੂੰ ਦਿਖਾਇਆ ਨਾ, ਹਨਾ? ਮਾਸ਼ਾਅੱਲਾ, ਦੇਖ ਲਓ ਮੈਂ ਪਛਾਣਿਆ, ਇਹ ਉਹਦਾ ਪੁੱਤਰ ਦਾ ਪੁੱਤਰ। ਇਹ ਤਕਰੀਬਨ ਜ਼ਹਿਰ ਬਾਈ 90% ਕਬੂਤਰ ਜਿਹੜੇ ਉਸਤਾਦ ਹੋਣ ਵਾਲੇ ਆ ਜਿਹੜੇ। ਹਾਂਜੀ ਹਾਂਜੀ, ਮੈਨੂੰ ਨਜ਼ਰ ਆ ਗਏ। ਅੱਛਾ ਜੀ ਜੀ, ਲਓ ਜੀ ਇਹ ਮਾਂ ਜ਼ੈਨ ਬਾਈ ਤੁਹਾਡੇ ਕੋਲ ਜਿਹੜੀ ਆਈ ਨਾ, ਹਾਂਜੀ ਮੂਸਾ ਵਾਲੇ ਜੀ, ਮੂਸਾ ਵਾਲੇ। ਅੱਛਾ ਜੀ, ਜਿਹੜਾ ਬਾਪ ਆ ਉਸਤਾਦ ਜੀ ਵਾਲਾ ਕਬੂਤਰ ਲੱਗਾ ਨਾਲ, ਬਹੁਤ ਅੱਛੀ ਉੱਡੀ ਹੈ। ਲਓ ਜੀ ਦੋਸਤੋ, ਸਾਡੀ ਵੀ ਖੁਸ਼ਕਿਸਮਤੀ ਦੇਖ ਲਓ, ਜ਼ਾਹਦ ਬਾਈ ਦੇ ਨੂੰ ਮੈਂ ਇੱਕ ਮੇਰੇ ਕੋਲ ਆਇਆ ਸੀ ਅਤੇ ਦਿੱਤੇ ਨੇ ਮੂਸਾ ਵਾਲੇ ਇਹਨਾਂ ਨੂੰ ਕਬੂਤਰ, ਅਤੇ ਉਸਤਾਦ ਵਾਲੇ
ਯਾਨੀ ਕਿ ਪਿਪਲਾਂ ਵਾਲੇ ਕਬੂਤਰ ਤੇ ਮੇਰੇ ਵਾਲੇ ਜਿਹੜੇ ਮੂਸਾ ਵਾਲੇ ਕਬੂਤਰ ਨੇ ਡੱਬ ਵਾਲੇ ਉਹ ਲੱਗ ਕੇ ਤੇ ਇਹਨਾਂ ਦੇ ਰੰਗ ਕਾਰਟ ਹੀ ਚੇਂਜ ਹੋ ਗਏ ਤੇ ਹਾਜੀ ਸਾਹਿਬ ਕੀ ਕਿੰਨਾ ਉੜੀ ਹੈ ਪਰਫਾਰਮੈਂਸ ਕੋਈ ਦੱਸੋ ਨਾ ਆ ਕੇ ਜ਼ਰਾ ਕਿੰਨਾ ਉੜੀ ਹੈ ਚਲੋ ਇਸੇ ਬਹਾਨੇ ਸਾਡੇ ਵੀ ਨੰਬਰ ਬਣ ਜਾਣਗੇ ਜੀ ਜ਼ੈਨ ਭਾਈ ਬਹੁਤ ਆਲਾ ਬੱਚਾ ਉੱਡਿਆ ਅੱਛਾ ਜੀ ਪੱਕੀ ਹੈ ਹੁਣ 10 ਸਾਹਿਬ ਕੀਤੇ ਇਹਨੇ ਤੇ ਇਨਸ਼ਾਅੱਲਾ ਜੇਠ ਸੇ ਪੂਰੀ ਪਰਫਾਰਮੈਂਸ ਦੇ ਸ਼ਾਮ ਤੱਕ ਹਨੇਰੇ ਤੱਕ ਬੈਠੀ ਹੈ ਇੱਕ ਪਰ ਮੂਸਾ ਵਾਲਾ ਤੇ ਇੱਕ ਪਰ ਪਿਪਲਾ ਵਾਲਾ ਇੱਕ ਪਰ ਪਿਪਲਾ ਵਾਲਾ ਜੱਤਲ ਵੀ ਹੈ ਹਾਂਜੀ ਅਨਮੋਲ ਪਰ ਨਹੀਂ ਇਹ ਕਾਜਲ ਪਰ ਕਾਜਲ ਕਾਜਲ ਪਲੱਸ ਮੂਸਾ ਵਾਲੇ ਲਓ ਜੀ ਮਾਸ਼ਾਅੱਲਾ ਕੋ ਨਿਕਲੀ ਵੀ ਬੜੀ ਉਹਨਾਂ ਨੇ ਰੰਗ ਨਹੀਂ ਛੱਡਿਆ ਨਾ ਹਾਂਜੀ ਮਾਸ਼ਾਅੱਲਾ ਮੀਆਂ ਇਸ ਪਾਸੇ ਕਰਕੇ ਰਹਿਮਦਾ ਤੇ ਇੱਥੇ ਮਾਸ਼ਾਅੱਲਾ ਜੀ ਅੱਲਾਹ ਤਾਲਾ ਇਹਨਾਂ ਦੇ ਨਸੀਬ ਕਰੇ ਬਹੁਤ ਅੱਛੀ ਬਣੀ ਹੋਈ ਹੈ ਲਓ ਜੀ ਮੂਸਾ ਵਾਲੇ ਪਲੱਸ ਪਿਪਲਾਂ ਵਾਲੇ ਕਾਜਲ ਕਬੂਤਰ ਉੱਠੀ ਨਿਕਲੀ ਹੈ ਬੜੀ ਖੂਬਸੂਰਤ ਨਿਕਲੀ ਹੈ ਠੀਕ ਹੈ ਰੰਗ ਵੀ ਬੜਾ ਨਜਾਬ ਹੈ ਉਹਦਾ ਨਿਕਲ ਨਿਕਲ ਕੇ ਆਖਰ ਤੇ ਬਵੇ ਤੇ ਫਿਰ ਸਵਾਦ ਹੈ ਇਹਦਾ ਫਰਕ ਹੁੰਦਾ ਵੀ ਇਹਨੂੰ ਆਪਣਾ ਪੜ੍ਹਿਆ ਲਿਖਿਆ ਲੱਗਾ ਬੜੇ ਨੁਖਨ ਨੇ ਬੜੀ ਅੱਛੀ ਜੱਤ ਛੱਤ ਇਹਦੀ ਬਣੀ ਪੈਰਾਂ 'ਤੇ ਨਾ ਨਲੀ ਪੈਰਾਂ ਤੱਕ ਮਾਸ਼ਾਅੱਲਾ ਮੀਆਂ ਗਾਣੇ ਤੇਰੀ ਮਤਲਬ ਦੇ ਲੱਗ ਗਏ ਲੱਗੀ ਜੀ ਸਾਹਿਬ ਕੀ ਰਿਪੋਰਟਾਂ ਨੇ ਇਹਦੀਆਂ ਸ਼ਾਮ ਸ਼ਾਮ ਬੈਠਾ ਹੋਵੇ ਜੀ ਦੋਸਤੋ ਇਹ ਤੁਹਾਨੂੰ ਉੱਡਣ ਵਾਲੇ ਕਬੂਤਰਾਂ ਦਾ ਸ਼ੌਕ ਕਰਾ ਰਹੇ ਹਾਂ ਦੇਖ ਲਓ ਬਾਕੀ ਸਾਦਾ ਬਿਲਕੁਲ ਬਿਲਕੁਲ ਸਾਦਾ ਕਬੂਤਰ ਨੇ ਬਾਜ਼ੀ ਕਿਹਦੇ ਕਿਹਦੇ ਨਾਲ ਲੱਗ ਗਈ ਹੁਣ ਤੱਕ ਤੁਹਾਡੀ ਬਾਜ਼ੀ ਜ਼ੈਨ ਭਾਈ 17 ਘਰਾਂ ਨਾਲ ਲੱਗੀ ਬਾਹਰ ਹੋਰ ਇਨਸ਼ਾਅੱਲਾ ਹਾਂਜੀ ਲੱਗੀ ਪੰਜਾਬ ਵੀ ਲੱਗੀ ਸਾਰੀ ਵਾਰ ਤੇ ਟਾਰਗੇਟ ਆਪਣਾ ਕਿੰਨੇ ਘਰ ਨੇ ਆਈਡੀਆ ਕੋਈ ਨਹੀਂ ਆਈਡੀਆ ਜ਼ੈਨ ਭਾਈ ਜਿੰਨਿਆਂ ਨਾਲ ਵੀ ਲੱਗ ਗਈ ਕੋਈ ਨਹੀਂ ਮਸਲਾ ਜੀ ਸਰ ਲਓ ਸਰ ਜ਼ੈਨ ਭਾਈ ਆ ਵੀ ਕਬੂਤਰ ਸਾਡਾ ਨਾ ਐਸ ਯੂ ਵਾਲੇ ਕੱਪਾਂ 'ਚ ਵੀ ਹੈ ਸੀ ਤਿੰਨੋਂ ਦਿਨ ਹੀ ਪੰਜ ਤੋਂ ਬਾਅਦ ਬਿਠਾ ਆਖਰੀ ਫਿਰ ਤਾਂ ਵੀ 6-1 'ਤੇ ਬੈਠਾ ਸੀ ਇਹ ਘਰ ਵੀ ਉੱਡਿਆ ਸਾਡੇ ਕਬੂਤਰ ਬਹੁਤ ਅਲੱਗ ਸੀ ਉੱਡਿਆ ਐਸੇ ਤੁਹਾਡੇ ਕੋਲ ਆਪਣੇ ਕਬੂਤਰ ਜੰਗਲੀ ਇਹ ਬਰੀਡ ਬੜੀ ਅਲੱਗ ਅਲੱਗ ਬਰੀਡਾਂ ਸੀ ਜੀ ਇਹ ਉਹਨਾਂ 'ਚ ਕੀ ਹੈ ਇਹ ਉਹੀ ਕਬੂਤਰ ਆ ਇਹ ਜਿਹੜਾ ਵਾ ਜੰਗਲੀ ਇੱਕ ਸਾਈਡ ਇੱਕ ਸਾਈਡ ਜੰਗਲੀ ਇੱਕ ਸਾਈਡ ਲਾਲ ਚੱਲ ਰਿਹਾ
माशाल्लाह सामने जमीन ते बैठे हो कावां दे नाल माशाल्लाह जी बहुत बाजी वाली दोस्तों उस्ताद होने ने बच्चे छड़े ने चेतर ली अज मौसम खुलिया सी ते चार कड्ढे ने बाहर वाह दिना बाद ही थी अज मौसम साफ होया है धुप निकली है सूरज ने मुंह कढ़िया बार लो जी दोस्तों ये शहजाद हनान साहब और हाजी वसीम साहब के प्रवासी कबूतरा का शौक इंशाल्लाह ताला तुहानू शौक करवावांगे किसी दिन इन्हां दे जोड़े वाले कबूतरां दा भी जिहड़े मेन कबूतर ने वड्डे उन्हां दा भी शौक करावांगे इंशाल्लाह अपना ख्याल रखियो उम्मीद है तुहानू ये शौक पसंद आया होगा तो
वीडियो नू लाइक और शेयर करना ना भूलियो। बहुत मेहरबानी, अल्लाह हाफिज़।